ਮਿੱਤਰੋ ਜਿੱਦਾਂ ਕਿ ਮੈਂ ਦੇਖਦਾ ਕਿ ਆ ਪਰਿੰਦੇ ਭੁੱਖੇ ਆ ਅਤੇ ਮੈਂ ਫਿਰ ਇਹਨਾਂ ਵਾਸਤੇ ਦਾਣੇ ਲੈਣ ਜਾਂਦਾ ਵਾਂ ਅਤੇ ਮੈਂ ਇੱਥੋਂ ਕੱਢਦਾ ਵਾਂ ਬੱਕੜ ਆਪਾਂ ਕਰ ਲਈਏ ਅਤੇ ਹੁਣ ਆਪਾਂ ਚੱਲੇ ਹਾਂ ਦਾਣੇ ਲੈਣ। ਬੱਕੜ ਛੋਟੀ ਹੈ ਪਰ ਦਾਣੇ ਵਾਹਵੇ ਆ ਜਾਣਗੇ। ਉੱਥੇ ਖੋਲ੍ਹਿਆ ਫਿਰ ਅੱਲਰ ਖੋਲ੍ਹ ਕੇ ਅੰਦਰ ਦਾਣੇ ਪਾਏ ਅਤੇ ਭਰ ਲਿਆਂਦਾ ਹੈ। ਆਪਾਂ ਹੁਣ ਸਾਰੇ ਚੂਚਿਆਂ ਨੂੰ ਵਾਰੀ ਕਰਕੇ ਦਾਣੇ ਪਾਏ। ਚੂਚੇ ਖੁਸ਼ ਹੋ ਗਏ, ਸਾਰੇ ਰੱਜ ਕੇ ਖਾਣ ਲੱਗ ਗਏ। ਮਿੱਤਰੋ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਜਾਨਵਰਾਂ ਦੀ। ਇੱਕ ਮੁੱਠ ਮੈਂ ਚੁੱਕ ਲਈ ਦਾਣਿਆਂ ਦੀ, ਇਹ ਆਪਾਂ ਪਾ ਲਿਆ ਵੀ ਛੋਟੀਆਂ ਬੱਤਖਾਂ ਨੂੰ। ਇਸ ਤੋਂ ਬਾਅਦ ਆਪਾਂ ਦੇਖਿਆ ਅੱਲਰ ਖੁੱਲ੍ਹਾ ਸੀਗਾ ਅਤੇ ਮੈਂ ਫਿਰ ਅੱਲਰ ਜਲਦੀ ਨਾਲ ਬੰਦ ਕੀਤਾ ਤਾਂ ਕਿ ਬੱਕਰੀਆਂ ਅੰਦਰ ਵੜ ਕੇ ਦੁਮ ਨਾ ਖਾ ਲੈਣ। ਆਪਾਂ ਆ ਕੇ ਦੇਖਿਆ ਕਿ ਮਿੱਤਰੋ ਫਿਰ ਆਪਣੇ ਪਰਿੰਦੇ ਖੁਸ਼ ਸੀਗੇ ਅਤੇ ਦਾਣੇ ਖਾ ਰਹੇ ਸੀ। ਚਲੋ ਅੱਲਾ ਹਾਫਿਜ਼।